ਵੈਲਕਮ ਜੀ ਮਾਈ YouTube ਫੈਮਿਲੀ ਟੈਕਨੀਕਲ ਵਲੋਗ ਕਮਾਊ ਪੁੱਤ। YouTube ਫੈਮਿਲੀ ਚੰਨ ਮੱਖਣੋਂ ਆਪਣੀ ਹੈਗੀ ਆ ਮੋਟਰ ਬਾਈਕ ਤੇ ਆਪਾਂ ਇਹਨੂੰ ਹੁਣ ਮੋਡੀਫਾਈ ਕਰਨਾ ਹੈਗਾ ਥੋੜ੍ਹਾ ਬਹੁਤਾ। ਤੇ ਆਹ ਆ ਗਏ ਹੈਗੇ ਸ਼ੀਸ਼ੇ ਜਿਹੜੇ ਕਿ ਆਪਾਂ ਮੋਡੀਫਾਈ ਕੀਤੇ ਹੈਗੇ ਆਪਣੇ ਹੱਥਾਂ ਨਾਲ, ਹੈਂਡਮੇਡ ਕਮਾਊ ਪੁੱਤ। ਅੱਛਾ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਲੁੱਕ ਸ਼ੀਸ਼ੇ ਲੱਗਣ ਤੋਂ ਬਾਅਦ ਕਿੱਡੀ ਵਧੀਆ ਲੁੱਕ ਆਈ ਹੈਗੀ ਆ। ਤੇ ਇਹ ਆਪਾਂ ਆਪਣੇ ਹੱਥਾਂ ਨਾਲ ਹੀ ਤਿਆਰ ਕੀਤੀ ਹੈਗੇ। ਇਹ ਸ਼ਹਿਰੋਂ ਬਹੁਤ ਹੀ ਮਹਿੰਗੇ ਮਿਲਦੇ ਸੀਗੇ ਤੇ ਆਪਾਂ ਥੋੜ੍ਹਾ ਜਿਹਾ ਰੇਂਜ ਆਇਆ ਤੇ ਬਹੁਤ ਵਧੀਆ ਲੱਗੇ ਸ਼ੀਸ਼ੇ। ਤੇ ਉਮੀਦ ਕਰਾਂਗਾ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਵੇ। ਸਾਡਾ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ।